ਅਸੀਂ ਸੁੰਡੀ ਦੀ ਪੱਤਾ ਲਪੇਟ ਗੋਬ ਦੀ ਸੁੰਡੀ ਸਪਰੇਅ ਨਹੀਂ ਕਰੀ ਇਸ ਸਾਲ ਪੰਜਵਾਂ ਸਾਲ ਆ ਕਰੀ ਨਹੀਂ ਜਮੀਨ ਜਮੀਨ ਸੌਂ ਵਾਲੀ ਗੱਲ ਆ ਜੀ ਝੜ ਵਗੈਰਾ ਤੇ ਕੋਈ ਅਸਰ ਪੈਂਦਾ ਇਹ ਗੱਟਾ ਵਧ ਹੀ ਜਾਂਦਾ ਇਸ ਸਾਲ ਘਟਦਾ ਨਹੀਂ ਇਹਦੇ ਚ ਬਾਸਮਤੀ ਚ ਦੋ ਗੱਟੇ ਪਏ ਤਕਰੀਬਨ 16 ਪਾਣੀ ਲੱਗਿਆ ਡਾਟਾ ਰੱਖੀ ਦਾ ਪਿਛਲੇ ਸਾਲਾਂ ਚ ਕਿਸੇ ਚ 30 ਲੱਗਿਆ ਕਿਸੇ ਚ 33 ਕਣਕ ਵੀ ਵਧੀਆ ਹੋਣ ਲੱਗ ਗਈ ਕਣਕ ਚ ਖੜਾ ਰਹਿੰਦਾ ਤੁਹਾਡੇ ਵਾਸਤੇ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਜਿਹੜੇ ਸਫਲ ਕਿਸਾਨ ਨੇ ਉਹਨਾਂ ਦੀਆਂ ਵੀਡੀਓ ਹੁੰਦੀਆਂ ਨੇਗੀਆਂ ਅਤੇ ਨਵੀਆਂ ਤਕਨੀਕਾਂ ਨਵੀਆਂ ਚੀਜ਼ਾਂ ਆਪਣੇ ਚੈਨਲ 'ਤੇ ਤੁਹਾਨੂੰ ਸਿੱਖਣ ਨੂੰ ਮਿਲਦੀਆਂ ਨੇ ਜਿਵੇਂ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਆਪਾਂ ਨਵੇਂ ਨਵੇਂ ਕਿਸਾਨਾਂ ਦੇ ਇੰਟਰਵਿਊ ਲੈ ਕੇ ਆਵਾਂਗੇ ਅਤੇ ਇਹ ਤੁਸੀਂ ਦੇਖ ਸਕਦੇ ਹੋ ਝੋਨਾ 1692 ਪੂਸਾ ਬਾਸਮਤੀ ਇਹ DSR ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਖੜਾ ਅਤੇ ਕਾਮਯਾਬ ਵੀ ਬਹੁਤ ਹੈ ਨਾ ਬਾਈ ਹਾਂਜੀ ਬਾਈ ਜੀ ਤੁਹਾਡਾ ਪਿੰਡ ਸ਼ੁਭ ਨਾਮ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਰਾਜਨਵੀਰ ਸਿੰਘ ਪਿੰਡ ਬਦਿਆਲਾ ਜ਼ਿਲ੍ਹਾ ਬਠਿੰਡਾ ਜੀ ਠੀਕ ਹੈ ਬਾਈ ਜੀ ਪਹਿਲਾਂ ਤਾਂ ਇਹ ਦੱਸੋ ਵੀ ਇਹਦਾ ਤੁਸੀਂ ਜਦੋਂ ਇਹ ਮਸ਼ੀਨ ਨਾਲ ਬੀਜਿਆ ਸੀ ਹਾਂਜੀ ਤੁਸੀਂ ਕਿੰਨੇ ਸਾਲਾਂ ਤੋਂ ਇਹ ਤਜਰਬਾ ਕਰ ਰਹੇ ਹੋ ਇਹ ਸਾਲ ਪੰਜਵਾਂ ਸਾਲ ਆ ਜੀ ਆਪਾਂ 5 ਸਾਲ ਹੋ ਗਏ ਠੀਕ ਹੈ ਅਤੇ ਇਹਦਾ ਬਾਸਪਤੀ ਕਿੰਨਾ ਸੀਡ ਪਾਇਆ ਜੀ ਇਹਦਾ ਪਾਤਾ ਸੀ 8.5 ਕਿਲੋ ਜਿਹੜੀ ਜ਼ਮੀਨ ਦੇ ਵਿੱਚ ਆਪਾਂ ਖੜੇ ਹਾਂ ਇਸ ਵਕਤ ਹਾਂਜੀ ਸਿੱਧੀ ਬਿਜਾਈ ਕਰੀ ਆ ਤੁਸੀਂ ਝੋਨੇ ਦੀ ਮਸ਼ੀਨ ਨਾਲ ਹਾਂਜੀ ਅਤੇ ਇਹਦੇ ਵਿੱਚ ਮਤਲਬ ਕਿ ਵੀ ਬੀਜਣ ਦੇ ਟਾਈਮ ਕਿਹੜੀਆਂ ਕਿਹੜੀਆਂ ਗੱਲਾਂ ਜ਼ਿਮੀਂਦਾਰਾਂ ਨੂੰ ਸਾਵਧਾਨੀ ਕਰਨੀ ਚਾਹੀਦੀ ਧਿਆਨ ਰੱਖਣ ਯੋਗ ਆਪਦਾ ਤਜਰਬਾ ਤੁਸੀਂ ਸਾਰੇ ਪੰਜਾਬ ਦੇ ਕਿਸਾਨ ਆਪਣੇ ਨਾਲ ਜੁੜੇ ਨੇ ਉਹਦੇ ਪੂਰਾ ਤਜਰਬਾ ਸ਼ੇਅਰ ਕਰੋ ਪਹਿਲੀ ਗੱਲ ਤਾਂ ਬੀਜ ਦੀ ਸਹੀ ਚੋਣ ਕਰੋ ਠੀਕ ਹੈ ਜੀ ਜੇ ਬੀਜ ਗਲਤ ਹੈ ਫਿਰ ਸਾਰਾ ਸਿਸਟਮ ਹੀ ਹਿੱਲ ਜਾਂਦਾ ਓਕੇ ਅਤੇ ਬਿਜਾਈ ਟਾਈਮ ਨਾਲ ਸਪਰੇਅ ਹੋ ਜਾਵੇ ਕੱਖਾਂ ਵਾਲੀ ਫਿਰ ਸੈੱਟ ਰਹਿੰਦਾ ਬਿਜਾਈ ਤੋਂ ਬਾਅਦ ਤੀਜੇ ਦਿਨ ਬਾਰਿਸ਼ਾਂ ਪੈਣ ਲੱਗ ਗਈਆਂ ਅੱਛਾ ਜੀ ਇਸ ਕਰਕੇ ਹੱਥੀਂ ਕੱਢਤੇ ਬਸ ਦਵਾਈਆਂ ਦੀ ਲੋੜ ਨਹੀਂ ਕੱਲੀ ਬਿਜਾਈ ਤੋਂ ਬਾਅਦ ਸਟੰਪ ਦਵਾਈ ਕਰੀ ਸੀ ਤੁਸੀਂ ਸੁੱਕੇ ਚ ਬੀਜਦੇ ਹੋ ਕਿ ਬੱਤਰ ਚ ਬੀਜਦੇ ਨਹੀਂ ਤਾਰ ਬੱਤਰ ਜੀ ਤਾਰ ਬੱਤਰ ਚ ਬੀਜਦੇ ਹਾਂਜੀ ਪਹਿਲਾਂ ਪਾਣੀ ਕਿੰਨੇ ਦਿਨਾਂ ਬਾਅਦ ਲਾਉਣੇ ਪਹਿਲਾਂ ਇਸ ਸਾਲ ਤਾਂ 12 ਕੁ ਦਿਨਾਂ ਬਾਅਦ ਹੀ ਲੱਗ ਗਿਆ ਸੀ ਅੱਛਾ ਪਿਛਲੇ ਸਾਲਾਂ ਚ ਕਿਸੇ ਸਾਲ 21 ਵੀ ਚੱਲ ਗਿਆ ਸੀ ਅੱਛਾ 15-16 ਬੱਸਾਂ ਮੀਂਹ ਦੇ ਸਾਰੇ ਗਿੱਲ ਬੱਤਰ ਤੇ ਬੀਜ ਕੇ ਸੰਟ੍ਰੋਪ ਦੀ ਸਪਰੇਅ ਕਰਦੇ ਹਾਂਜੀ ਉਹਦਾ ਤੁਹਾਡਾ ਕੀ ਤਜਰਬਾ ਵੀ ਉਹ ਵਿੱਚ ਕਹਿੰਦੇ ਨੇ ਜ਼ਿਮੀਦਾਰ ਧੁੱਪ ਚ ਕੰਮ ਨਹੀਂ ਕਰਦੀ ਸ਼ਾਮ ਨੂੰ ਕਰਨੀ ਚਾਹੀਦੀ ਹੈ ਜਾਂ ਸੁਬਾਹ ਕਰਨੀ ਚਾਹੀਦੀ ਹੈ ਉਹ ਕੀ ਤਰੀਕਾ ਕਰੀ ਤਾਂ ਸ਼ਾਮ ਨੂੰ ਅਸੀਂ ਵੀ ਨਹੀਂ ਜੇ ਦਿਨ ਚ ਕਰਦੇ ਨੇ ਫਿਰ ਉਹਦਾ ਦਿਨ ਚ ਕਹਿੰਦੇ ਉੱਡ ਜਾਂਦੀ ਹੈ ਜੀ ਗਰਮੈਸ ਨਾਲ ਉਹ ਗਰਮੀ ਵੱਧ ਹੁੰਦੀ ਹੈ ਮਈ ਚ ਹਾਂ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਸ਼ਾਮ ਨੂੰ ਹੀ ਕਰਦੇ ਤੇ ਬਾਈ ਜੀ ਇੱਕ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਇਹਨੂੰ ਲੋਹੇ ਦੀ ਘਾਟ ਆ ਜਾਂਦੀ ਹੈ ਝੋਨੇ ਨੂੰ ਸਿੱਧੀ ਬਿਜਾਈ ਉਹਦੇ ਵਾਸਤੇ ਆਪਾਂ ਉਹਦੇ ਵਾਸਤੇ ਤੁਸੀਂ ਕੀ ਕਰਦੇ ਹੁੰਦੇ ਅਸੀਂ ਤਾਂ ਸ਼ੁਰੂ ਚ DAP 25 ਕਿਲੋ ਅੱਛਾ ਪਾ ਕੇ ਬੀਜ ਦਿੰਦੇ ਆ ਓਕੇ ਜੀ ਲੋਹੇ ਦੀ ਲੋੜ ਨਹੀਂ ਪਈ ਹਜੇ ਤੱਕ ਤਾਂ ਅੱਛਾ ਤੁਹਾਡੀ ਜ਼ਮੀਨ ਚ ਕਿਤੇ ਨਹੀਂ ਕਿਸੇ ਕੋਈ ਕਿਸਮ ਦੀ ਵੀ ਨਹੀਂ ਜ਼ਰੂਰੀ ਨਹੀਂ ਵੀ ਲੋਹੇ ਦੀ ਘਾਟ ਆਉਣੀ ਆ ਕਿਸੇ ਜ਼ਮੀਨਾਂ ਚ ਆਉਂਦੀ ਆ ਕਿਸੇ ਪਿੰਡਾਂ ਚ ਆਉਂਦੀ ਆ ਕਿਸੇ ਏਰੀਆ ਚ ਆਉਂਦੀ ਆ ਕਿਸੇ ਚ ਨਹੀਂ ਆਉਂਦੀ ਨਹੀਂ ਆਉਂਦੀ ਪਹਿਲਾਂ ਵੀ ਬਾਸਮਤੀ ਉਹ ਕਰਦੇ ਹੋ DSR ਨਹੀਂ ਇਸ ਸਾਲ ਕਰੀ ਆ ਪਹਿਲਾਂ ਪੂਸਾ ਪੀਲੀ ਪੂਸਾ ਕਰਦੇ ਹਾਂਜੀ ਕੋਈ ਹੋਰ ਵੈਰਾਈਟੀ ਕਿਹੜੀ ਕਿਹੜੀ ਅੱਜ ਤੱਕ ਤੁਸੀਂ ਵਰਤੀ ਆ ਜਿਹੜੀ ਤੁਹਾਨੂੰ ਸਭ ਤੋਂ ਵਧੀਆ ਕਾਮਯਾਬ ਲੱਗੀ ਸਿੱਧੀ ਬਿਜਾਈ ਚ ਸਿੱਧੀ ਬਿਜਾਈ ਚ ਤਾਂ ਸਾਰੀਆਂ ਕਾਮਯਾਬ ਆ ਜੀ ਇਹ ਵੀ ਵਧੀਆ ਖੜਾ ਹਾਂ ਇਹ ਵੀ ਪੂਰਾ ਵਧੀਆ ਤੇ ਝਾੜ ਵਗੈਰਾ ਤੇ ਕੋਈ ਅਸਰ ਪੈਂਦਾ ਨਹੀਂ ਆਪਣੇ ਪਹਿਲਾਂ ਵੀ 85-86 ਮਣੇ ਹੁੰਦੇ ਸੀ ਕੱਦੂ ਵਾਲੇ ਇਹ ਗੱਟਾ ਵੱਧ ਹੀ ਜਾਂਦਾ ਇਸ ਸਾਲ ਘਟਦਾ ਨਹੀਂ ਅੱਛਾ ਬਾਈ ਜੀ ਕਹਿ ਦੱਸੋ ਜਿਹੜਾ ਝੋਨਾ ਕੱਦੂ ਕਰਕੇ ਲਾਉਂਦੇ ਜਾਂ ਆਪਾਂ ਸਿੱਧਾ ਬੀਜਦੇ ਹਾਂ ਇਹਦੇ ਵਿੱਚ ਬਿਮਾਰੀਆਂ ਦੀ ਰੋਕਥਾਮ ਦਾ ਕੋਈ ਆਪ ਚ ਫਰਕ ਹੈ ਬਹੁਤ ਫਰਕ ਹੈ ਜ਼ਮੀਨ ਅਸਮਾਨ ਦਾ ਉਹ ਕਿੱਦਾਂ ਜੀ ਇਹ ਤੇ ਅਸੀਂ ਸੁੰਡੀ ਦੀ ਪੱਤਾ ਲਪੇਟ ਗੋਬ ਦੀ ਸੁੰਡੀ ਸਪਰੇਅ ਨਹੀਂ ਕਰੀ ਇਸ ਸਾਲ 5ਵਾਂ ਸਾਲ ਆ ਸਿੱਧੀ ਬਿਜਾਈ ਚ ਕੱਲੀ ਲਾਸਟ ਤੇ ਤੇਲੇ ਦੀ ਕਰਨੀ ਪੈਂਦੀ ਆ ਉੱਪਰ ਦੀ ਉਹ ਵੀ ਡਰਦੇ ਕਰ ਦਿੰਦੇ ਆ ਵੀ ਡਿੱਗਣਾ ਪਵੇ ਠੀਕ ਆ ਕੋਈ ਵਾਲੀ ਲੋੜ ਨਹੀਂ ਪੈਂਦੀ ਇਹਦਾ ਕਿਉਂਕਿ ਰੰਗ ਪੀਲਾ ਰਹਿੰਦਾ ਅੱਛਾ ਸ਼ੁਰੂ ਤੋਂ ਹੀ ਪੀਲਾ ਰਹਿੰਦਾ ਉੱਲੀ ਦੀ ਉੱਲੀ ਕੱਦੂ ਵਾਲੇ ਵਾਹਣ ਤੇ ਇਸ ਵਾਹਣ ਦਾ ਕੀ ਫਰਕ ਲੱਗਦਾ ਬਹੁਤ ਫਰਕ ਉਹ ਵੀ ਨਹੀਂ ਕਰੀ ਕਦੇ ਕਰੀ ਨਹੀਂ ਜਮੀਨ ਪੈਂਦੀ ਸੌਂ ਵਾਲੀ ਗੱਲ ਆ ਜੀ ਅੱਛਾ ਹਾਂਜੀ ਕਿਸੇ ਫੰਗੀਸਾਈਡ ਦੀ ਲੋੜ ਨਹੀਂ ਨਹੀਂ ਕੱਲੀ ਤੇਲੇ ਦੀ ਕਰਦੇ ਆ ਬਸ ਹੋਰ ਕੋਈ ਸਪਰੇਅ ਸਿੱਧੀ ਬਿਜਾਈ ਦੀ ਹਾਂਜੀ ਇੱਥੇ ਤੇਲੇ ਦੀ ਵੀ ਨਹੀਂ ਲੋੜ ਪਈ ਕਿਸਾਨ ਵੀਰੋ ਇਹ ਚੀਜ਼ ਦਾ ਇੱਕ ਪੁਆਇੰਟ ਨੋਟ ਕਰਿਓ ਤੁਸੀਂ ਬਈ ਬਾਈ ਕਹਿੰਦਾ ਵੀ ਇਹ ਜਿਹੜੀ ਸਿੱਧੀ ਬੀਜਦੇ ਆ ਆਪਾਂ ਉਹਨੂੰ ਉੱਲੀ ਵਾਲੀ ਬਿਮਾਰੀ ਨਹੀਂ ਆਉਂਦੀ ਕੋਈ ਤੇ ਇਹ ਬਾਈ ਦਾ ਸੁਝਾਅ ਵੀ ਬਹੁਤ ਵਧੀਆ ਅੱਛਾ ਬਾਈ ਜੀ ਇੱਕ ਇਹ ਦੱਸੋ ਵੀ ਜਿਹੜਾ ਤੁਸੀਂ ਪਾਣੀ ਲਾਉਂਦੇ ਹੋ ਇਹਨੂੰ ਹਾਂਜੀ ਕੀ ਪਹਿਲੇ ਪਾਣੀ ਤੋਂ ਬਾਅਦ ਪਾਣੀ ਖੜਾਉਂਦੇ ਹੋ ਜਾਂ ਬੱਤਰ ਚ ਹੀ ਲਾਉਂਦੇ ਰਹੇ ਨੇ ਕਿੱਦਾਂ ਪਾਣੀ ਦੀ ਤੁਹਾਨੂੰ ਬਚਤ ਹਫ਼ਤੇ ਬਾਅਦ ਲਾਉਂਦੇ ਰਹੇ ਛੋਟੀ ਤੇ ਵੱਡੀ ਹਾਂਜੀ 10 ਦਿਨ ਵੀ ਲੰਘ ਜਾਂਦੇ ਆ
ਨਸਾਰੇ ਤੇ ਦੂਜੇ ਤੀਜੇ ਦਿਨ ਲਾਉਂਦੇ ਰਹੇ ਆ, ਪਹਿਲਾਂ ਕੋਈ ਉਹ ਟਾਈਮ ਨੀ, ਜੇ ਥੋੜੀ ਜੀ ਹਲਕੀ ਬਾਰਿਸ਼ ਪੈ ਗਈ ਤਾਂ ਵੀ ਲੰਘ ਜਾਂਦਾ ਕੰਮ। ਕਿਸਾਨ ਵੀਰੋ ਬਾਈ ਦਾ 5 ਸਾਲ ਦਾ ਤਜਰਬਾ, ਗੱਲ ਇਹ ਵੀ ਨੋਟ ਕਰਿਓ, ਬਾਈ ਕਹਿੰਦਾ ਵੀ ਅਸੀਂ ਹਫ਼ਤੇ ਬਾਅਦ ਪਾਣੀ ਲਾਉਣੇ ਆ, ਜਦੋਂ ਆਪਾਂ ਨਵੇਂ ਬੰਦੇ ਇਸ ਚੀਜ਼ ਨੂੰ ਲਾਉਣੇ ਆ ਨਾ ਝੋਨੇ ਨੂੰ, ਕਈ ਵਾਰੀ ਅਸੀਂ ਕੀ ਕਰਦੇ ਆਂਗੇ, ਅਸੀਂ ਬੋਲਿਆਂ ਵਾਂਗੂ ਚਿੰਬੜ ਜਾਂਦੇ ਆ ਵੀ ਪਾਣ ਸੁੱਕ ਗਿਆ ਪਾਣੀ ਲਾ ਦੋ, ਪਾਣ ਸੁੱਕ ਗਿਆ ਪਾਣੀ ਵਾਂਗੂ ਚੱਲੀ। ਹਾਂਜੀ, ਤੇ ਵੀ ਕੱਦੂ ਵਾਲੇ ਵਾਂਗੂ ਅਸੀਂ ਪਾਣੀ ਲਾਉਂਦੇ ਰਹਿੰਦੇ ਆ, ਉਹ ਸਾਡੀ ਬੇਸਮਝੀ ਆ। ਬਾਈ ਦਾ 5 ਸਾਲ ਦਾ ਤਜਰਬਾ ਇਹ ਕਹਿੰਦਾ ਵੀ ਪਾਣੀ ਹਫ਼ਤੇ ਬਾਅਦ ਹੀ ਕਹਿੰਦੇ ਲਾਉਣਾ ਚਾਹੀਦਾ। 10 ਦਿਨ ਵੀ ਨਾ, ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸਿਓ ਜੇ ਕਿਸੇ ਪੀਰ ਦੀ ਹੋਰ। ਆਪਣਾ ਇਹ ਝੋਨਾ ਕਿੰਨੇ ਦਿਨਾਂ ਦਾ ਹੋ ਗਿਆ ਹੁਣ? ਇਹ 21 ਮਈ ਦਾ ਡੀਐਸਆਰ ਕਰਿਆ ਬਾਈ। 21 ਮਈ ਦਾ? 21 ਮਈ ਦਾ, ਜੂਨ ਲੰਘ ਗਿਆ, ਜੁਲਾਈ ਲੰਘ ਗਿਆ, 110 ਦੂਸ ਦੇ ਆਸ ਪਾਸ ਹੋ ਗਏ, ਅਗਸਤ ਵੀ ਲੰਘ ਗਿਆ। 10 ਕੁ ਦਿਨ ਦਾ ਪੈਂਦਾ ਫਰਕ, ਹਫ਼ਤੇ 10 ਦਿਨ ਕੱਦੂ ਵਾਲੀ 10 ਦਿਨ ਬਦਲ ਜਾਂਦੀ। ਹਾਂ, ਉਹ ਬਦਲ ਜਾਂਦੀ, ਉਹ ਫਿਰ ਪੱਟ ਕੇ ਲਾਉਣੇ ਦੁਬਾਰੇ, ਟਾਈਮ ਲਾਉਂਦੀ। ਕੀ ਤੁਸੀਂ 5 ਸਾਲ ਦੇ ਤਜਰਬਾ ਕਰ ਰਹੇ ਹੋ, ਆਮ ਇਹ ਮੇਰਾ ਖਿਆਲ 9 ਇੰਚ ਤੇ ਸਿਆੜ ਤੋਂ ਸਿਆੜ 9 ਇੰਚ ਹੈ। ਕੀ ਤੁਹਾਨੂੰ ਲੱਗਦਾ ਵੀ 10-11 ਇੰਚ ਤੇ ਹੋਣਾ ਚਾਹੀਦਾ ਗਾ, ਵੀ 9 ਇੰਚ ਤੇ ਜ਼ਿਆਦਾ ਨੇੜੇ ਰਹਿ ਜਾਂਦਾ ਝੋਨਾ ਵੱਡਾ ਹੋ ਕੇ, ਕਿਤੇ ਮਹਿਸੂਸ ਕਰੀ ਗੱਲ? ਨਹੀਂ ਕਰੀ ਨੀ, ਆਪਣੀ ਆਪ ਦੀ ਮਸ਼ੀਨ ਆ, ਪਹਿਲੇ ਸਾਲ ਹੀ ਲੱਗ ਗਈ। ਚਲੋ ਇਹਨੂੰ ਆਪਾਂ 9 ਇੰਚ ਤੋਂ 11 ਇੰਚ ਤੇ ਲੈ ਜਾਂਦੇ ਆ, ਕੁਛ ਸੌਖਾ ਲੱਗਦਾ ਤੁਹਾਨੂੰ? ਸੋਚੋ ਤੁਸੀਂ ਇਹ ਗੱਲ ਨੂੰ, ਤੁਸੀਂ 9 ਤੇ ਬੀਜੀ ਜਾਂਦੇ ਹੋ? 9 ਤੇ ਸਹੀ ਆ ਜੀ, ਇਹਦੇ ਨਾਲ ਰੇਰ ਘੱਟ ਪੈਂਦਾ, ਜੇ ਆਪਾਂ 11 ਤੇ ਕਰ ਲਿਆ ਫਿਰ ਐਂ ਹੋ ਜੂਗੀ ਖਾਲੀ ਜਾ ਥਾਂ, ਫਿਰ ਰੇਹ ਵੱਧ ਪਾਉਣਾ ਪਊ। ਇਹਦੇ ਵਿੱਚ ਇਹਦੇ ਚ ਬਾਸਮਤੀ ਚ 2 ਗੱਟੇ ਪਏ ਜੀ। ਵੱਟਾਂ ਨਾਲ ਦੇਣਾ ਪੈਂਦਾ, ਵਿੱਚ ਨੀ ਲੋੜ। ਅੱਛਾ, ਮਸ਼ੀਨ ਸਹੀ ਆ ਤਾਂ ਸਹੀ ਆ। ਅੱਛਾ, ਇੱਕ ਜਿਹੜੇ ਜਰਮੀਨੇਸ਼ਨ ਦੀ ਦਿੱਕਤ ਤਾਂ ਨਹੀਂ ਹੁੰਦੀ? ਨਹੀਂ ਕੋਈ ਨੀ, ਇਹ 5ਵੇਂ ਦਿਨ ਦਿਖਾਈ ਦੇਣ ਲੱਗ ਜਾਂਦੇ। ਕਿੰਨੀ ਡੂੰਗੀ ਬੀਜਦੇ ਹੋ ਤੁਸੀਂ? 1-1.5 ਇੰਚ। 1.5 ਇੰਚ? ਹਾਂ ਜੀ। ਅੱਛਾ, ਜ਼ਮੀਨ ਪੂਰੀ ਸਖ਼ਤ ਚਾਹੀਦੀ ਹੈ, ਜਿੰਨੀ ਸਖ਼ਤ ਹੋਊ ਉਨਾ ਹੀ ਵਧੀਆ ਗਰੋਥ ਹੁੰਦੀ ਹੈ। ਅੱਛਾ, ਭਾਜੀ 70 ਚ ਬੀਜਦੇ ਤਾਂ ਵੀ ਪੂਰੀ ਸਖ਼ਤ ਕਰਨੀ? ਪੂਰੀ ਸਖ਼ਤ, ਬਾਕੀ ਸਾਕੇ ਸੂਕੇ 2-3 ਤਾਂ ਵੱਜਣ ਆ ਜਾਂਦਾ ਕਿ ਹਾਂ। ਅੱਛਾ, ਬੱਟਾਂ ਬੂਟਾਂ ਪਾਉਣੀਆਂ ਪੈਂਦੀਆਂ ਕੁਛ ਕੁ? ਹਾਂ, ਆਪਣੇ ਤਾਂ 1.5 ਕਿੱਲੇ ਦੇ ਟਾਕਾ ਖੁੱਲੇ ਹੀ ਹੈ। ਅੱਛਾ, ਕਣਕ ਵੀ ਐਂ ਬੀਜ ਦਾਂਗੇ ਹੈਪੀ ਸੀਡਰ ਨਾਲ ਜੀ, ਉਦੋਂ ਵੀ ਨਹੀਂ ਬੱਟ ਪਾਉਂਦੇ। ਅੱਛਾ, ਹਾਂ ਜੀ, ਪਹਿਲਾਂ ਇਹ ਸਾਲ ਕਰਾਹ ਲਵਾ ਲੈਂਦੇ ਸੀ, ਹੁਣ ਵਿੱਚ ਦੀ ਮਿਸ ਵੀ ਕਰ ਦਿੰਦੇ ਆ, ਕੋਈ ਚੱਕਰ ਨੀ। ਅੱਛਾ, ਇਹਦੇ ਨਾਲ ਵੱਡੇ ਪੱਧਰ ਦਾ ਇੱਕ ਤਾਂ ਪਾਣੀ ਦਾ ਬਚਾਅ ਹੋ ਜਾਂਦਾ, ਇਹਨੂੰ ਤਕਰੀਬਨ 16 ਪਾਣੀ ਲੱਗਿਆ। ਅੱਛਾ, ਤੁਹਾਡੇ ਕੋਲ ਡਾਟਾ ਹੈ? ਡਾਟਾ ਰੱਖੀ ਦਾ, ਪਿਛਲੇ ਸਾਲਾਂ ਚ ਕਿਸੇ ਚ 30 ਲੱਗਿਆ, ਕਿਸੇ ਚ 33, ਕਿਸੇ ਚ 29 ਊਸਾ ਚ, ਇਸ ਹਿਸਾਬ ਨਾਲ ਪਾਣੀ। ਕਹਿਣ ਦਾ ਮਤਲਬ ਇਹ ਮਹੀਨੇ 4 ਪਾਣੀ ਬਹੁਤ ਨੇ? ਵਾਧੂ ਸਰ ਵੀ ਜਾਂਦਾ ਜੀ ਸੜਕਾ ਪੈ ਜੀ, ਹਫ਼ਤੇ ਹਫ਼ਤੇ ਬਾਅਦ। ਹਾਂ, ਐਤਕੀ 21 ਦਿਨਾਂ ਬਾਅਦ ਲਾਇਆ ਸੀ ਪਾਣੀ ਸਾਰੇ ਨੂੰ, ਉਦੋਂ ਮੱਕੀਆਂ ਵੇਲੇ ਬਾਰਿਸ਼ ਹੁੰਦੀ ਰਹੀ, 5ਵੇਂ ਦਿਨ 3ਜੇ ਦਿਨ ਲਾਇਆ ਹੀ ਨੀ ਪਾਣੀ। ਮਤਲਬ ਪਾਣੀ ਦੀ ਬਚਤ ਬਹੁਤ ਵੱਡੇ ਪੱਧਰ ਤੇ ਹੋ ਗਈ। ਪਾਣੀ ਸੁੱਕਣ ਨਾਲ ਇੱਕ ਛੋਟੇ ਵੀ ਲੋਹੇ ਦੀ ਘਾਟ ਜ਼ਰੂਰ ਆਉਂਦੀ ਹੈ, ਉਹ ਤਾਂ ਕਿਤੇ ਮਹਿਸੂਸ ਕਰੀ? ਕੋਈ ਆਈ ਨਹੀਂ? ਆਈ ਨਹੀਂ ਜੀ, ਆਪਣੀ ਜ਼ਮੀਨ 'ਚ ਨਹੀਂ ਆਈ। ਵੀ 5 ਸਾਲ ਹੋ ਗਏ ਆਪਾਂ ਨੂੰ? ਨਾ ਨਾ, ਅੱਛਾ ਵੀ ਕਿਸਾਨ ਵੀਰੋ, ਐਂਡ ਦੇ ਵਿੱਚ ਆਪਾਂ ਚੱਲੇ ਹਾਂ ਹੁਣ ਜਮਾਂ ਐਂਡ ਵਾਲੇ ਪਾਸੇ, ਬਾਈ ਦੇ ਤੁਸੀਂ ਸਾਰੇ ਮੂੰਹੋਂ ਤਜਰਬਾ ਸੁਣ ਲਿਆ, ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਯੂਰੀਆ, ਬਾਈ ਨੇ ਦੱਸਿਆ ਵੀ 25 ਕਿਲੋ DAP ਪਾਉਣੇ ਆ, ਯੂਰੀਆ 2 ਗੱਟੇ ਪਾਏ ਨੇ, 1692 ਬਾਸਮਤੀ ਵਰਾਇਟੀ ਆ, ਤੁਸੀਂ ਇਹਨੂੰ ਪੂਰੀ ਵਧੀਆ ਬਹੁਤ ਸੋਹਣੀ ਖੜੀ ਆ, ਝਾੜ ਵੀ ਵਧੀਆ, ਫਿਲਹਾਲ ਕੋਈ ਬਿਮਾਰੀ ਨਹੀਂ, ਬਾਈ ਕਹਿੰਦਾ ਉੱਲੀ ਵੀ ਘੱਟ ਆਉਂਦੀ ਆ। ਤੇ ਅਖੀਰ ਦੇ ਵਿੱਚ ਬਾਈ ਨੂੰ ਇੱਕ ਸਵਾਲ ਪੁੱਛਦੇ ਆ, ਤੁਸੀਂ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਜੀ ਆਪਦੀ ਵੀਡੀਓ ਦੇ ਸਾਡੇ ਚੈਨਲ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਕੀ ਸੁਝਾਉ ਦੇਣਾ ਚਾਹੁੰਦੇ? ਮੇਰਾ ਸੁਝਾਅ ਤਾਂ ਇਹੀ ਹੈ ਵੀ ਕੱਦੂ ਤੋਂ ਕਿਸੇ ਲੋਟ ਹੋਇਆ ਪਿੱਛਾ ਸੜਾਓ, ਸੁੱਕਾ ਕੱਦੂ ਕਰ ਲਓ ਜੀ, ਵੱਟਾਂ ਤੇ ਲਾ ਲਓ, ਉਹ ਵੀ 2 ਸਾਲ ਤਜਰਬਾ ਕਰਕੇ ਦੇਖ ਲਿਆ ਸੀ ਕਿੱਲੇ ਕਿੱਲੇ ਵਾਹਣ ਦਾ, ਬਹੁਤ ਵਧੀਆ ਰਿਹਾ, ਪਰ ਇਹਦਾ ਬਿਜਾਈ ਦਾ ਖਰਚਾ ਸਾਰਿਆਂ ਨੂੰ ਘੱਟ, ਉਹਤੇ ਵੀ ਲੇਬਰ ਲਾਉਣੀ ਪਈ, ਉਹਤੇ ਲੇਬਰ ਦਾ ਪੰਗਾ ਫੇਰ ਜੀ। ਝੋਨੇ ਦੀ ਇੱਕ ਫਸਲ ਦੇ ਵਿੱਚ ਸਭ ਤੋਂ ਵੱਡਾ ਖਰਚਾ ਮੇਨ ਸੋਨੂੰ ਲੱਗਦਾ ਵੀ ਕੱਦੂ, ਕੱਦੂ ਨਾਲ ਸਾਡੀਆਂ ਜ਼ਮੀਨਾਂ ਖਤਮਾ, ਇਹ ਜਿਵੇਂ ਜ਼ਮੀਨ ਪਾਣੀ ਖਾਣੋਂ ਹਟ ਗਈ ਸੀ, ਹੁਣ 5 ਸਾਲਾਂ 'ਚ ਜਦੋਂ ਲਾ ਦਿੰਦੇ ਹਾਂ ਦੂਜੇ ਦਿਨ ਨੂੰ ਖਾਲੀ ਹੋ ਜਾਂਦੀ, ਇੰਨਾ ਫਰਕ ਪੈ ਗਿਆ, ਕਣਕ ਵੀ ਵਧੀਆ ਹੋਣ ਲੱਗ ਗਈ, ਕਣਕ 'ਚ ਖੜਾ ਰਹਿੰਦਾ, ਕਣਕ ਦਾ ਹੀ ਫਰਕ ਪਿਆ ਪਿਆ ਜੀ ਜੀ, ਜਦੋਂ ਪਾਣੀ ਸੁੱਕਣ ਲੱਗ ਗਿਆ ਠੀਕ ਹੈ, ਕੱਦੂ ਕਰ ਕਰ ਜਮਾਂ ਫਰਸੀ ਬਣਿਆ ਪਿਆ ਸੀ, ਹੁਣ ਪਲਾਈ ਆ ਗਈ ਵਾਹਣ 'ਚ। ਠੀਕ ਹੈ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਚੈਨਲ 'ਤੇ, ਤੁਸੀਂ ਧੰਨਵਾਦ ਜੀ, ਸੁਝਾਉ ਦਿੱਤੇ ਨੇ, ਕਿਸਾਨ ਵੀਰ ਜ਼ਰੂਰ ਆਪਦੀ ਦਿਮਾਗ ਦੇ ਵਿੱਚ ਗਾਹ ਨੂੰ ਸੋਚਣਗੇ ਅਤੇ ਸਿੱਧੀ ਬਿਜਾਈ ਨੂੰ ਤਰਜੀਹ ਦੇਣਗੇ। ਚਲੋ ਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਅਗਲੀ ਵੀਡੀਓ 'ਚ ਕਿਤੇ ਫਿਰ ਮਿਲਦੇ ਹਾਂ ਇੱਕ ਸਫਲ ਕਿਸਾਨ ਦੇ ਨਾਲ,
ਕਰਦੇ ਆ ਤਲਾਸ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਤੁਹਾਨੂੰ ਜ਼ਰੂਰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।